ਹੈਲੋ ਫਰੈਂਡਸ, ਅੱਜ ਅਸੀਂ ਫਿਰ ਤੁਹਾਡੇ ਸਾਹਮਣੇ ਹਾਜ਼ਰ ਹਾਂ ਕੈਨੇਡਾ ਦਾ ਇੱਕ ਹੋਰ ਸਟੂਡੈਂਟ ਵੀਜ਼ਾ ਲੈ ਕੇ। ਸਾਡੇ ਨਾਲ ਬੈਠੇ ਨੇ ਸਟੂਡੈਂਟ ਕਰਨਵੀਰ ਸਿੰਘ, ਜਿਨ੍ਹਾਂ ਦਾ ਰੀਸੈਂਟ ਕੈਨੇਡਾ ਦਾ ਸਟੱਡੀ ਵੀਜ਼ਾ ਅਪਰੂਵ ਹੋਇਆ। ਕੰਗਰੈਚੁਲੇਸ਼ਨਸ ਕਰਨ। ਕਰਨ, ਤੁਸੀਂ ਆਪਣੇ ਬਾਰੇ ਦੱਸੋਗੇ ਕਿ ਲਾਈਕ ਤੁਸੀਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ, ਤੁਹਾਡੀ ਪ੍ਰੋਫਾਈਲ ਕੀ ਹੈ, ਤੁਸੀਂ ਕੀ ਸਟੱਡੀ ਕੀਤੀ ਹੋਈ ਹੈ, ਪਲੀਜ਼ ਇਹ ਐਕਸਪੀਰੀਅੰਸ ਆਪਣਾ ਵਿਊਅਰਸ ਦੇ ਨਾਲ ਸ਼ੇਅਰ ਕਰੋਗੇ। ਐਕਚੁਲੀ ਮੈਂ ਬਟਾਲਾ ਤੋਂ ਆਇਆ ਅਤੇ ਮੇਰੀ ਐਜੂਕੇਸ਼ਨ 2020 ਵਿੱਚ ਪਲੱਸ ਟੂ ਸੀ, ਪਰ ਵਿੱਚ ਮੇਰੀ 70% ਦੀ ਨੋਨ ਮੈਡੀਕਲ ਸੀ। ਫਸਟ ਟਾਈਮ ਮੈਂ ਐਲਟਸ ਕੀਤੀ, 5.5 ਇਨ ਰੀਡਿੰਗ ਰਹਿ ਗਏ ਸੀ, ਉਸ ਕਰਕੇ ਮੇਰੀ ਰਿਫਿਊਜ਼ਲ ਆ ਗਈ। ਉਸ ਤੋਂ ਬਾਅਦ ਮੈਂ ਦੁਬਾਰਾ ਰੀਅਪਲਾਈ ਕੀਤਾ, ਫਿਰ ਆਈ ਗੋਟ ਮਾਈ ਰੀਡਿੰਗ। ਓਕੇ, ਲਾਈਕ ਤੁਹਾਨੂੰ ਪਤਾ ਲੱਗ ਗਿਆ ਹੈ ਵਿਊਅਰਸ ਕਿ ਪਹਿਲਾ ਕਰਨ ਦਾ ਰਿਫਿਊਜ਼ਲ ਸੀ 1 module 5.5 ਦੇ ਕਰਕੇ, ਔਰ ਸੈਕਿੰਡ ਟਾਈਮ ਸਟੂਡੈਂਟ ਦੀ ਆਇਲਸ ਇੰਪਰੂਵ ਹੋਣ ਦੇ ਨਾਲ ਅਸੀਂ ਇਹਨਾਂ ਦੀ ਫਾਈਲ ਕਰਵਾਈ, ਠੀਕ ਹੈ, ਔਰ ਸਟੂਡੈਂਟ ਦਾ ਵੀਜ਼ਾ ਅਪਰੂਵ ਹੋ ਗਿਆ। ਸੇਮ ਕਾਲਜ ਦੇ ਵਿੱਚ ਸਟੂਡੈਂਟ ਦਾ ਵੀਜ਼ਾ ਲੈ ਕੇ ਦਿੱਤਾ ਗਿਆ ਹੈ। ਸਟੂਡੈਂਟ ਦਾ ਵੀਜ਼ਾ ਫਸਟ ਰਿਜੈਕਸ਼ਨ ਤੋਂ ਬਾਅਦ ਆਇਆ। ਕਰਨਵੀਰ ਦੀ ਲਾਈਕ ਪ੍ਰੋਫਾਈਲ ਦੇ ਵਿੱਚ ਜੋ ਕੰਪਲੀਕੇਸ਼ਨ ਸੀ ਉਸਨੂੰ ਅਸੀਂ ਹਟਾ ਕੇ ਸਟੂਡੈਂਟ ਦੀ ਪ੍ਰੋਫਾਈਲ ਨੂੰ ਇਸ ਵੇ ਨਾਲ ਲਾਂਚ ਕੀਤਾ ਕਿ ਸਟੂਡੈਂਟ ਦਾ ਵੀਜ਼ਾ ਨਿਕਲ ਆਇਆ। ਅੱਜ ਕਰਨਵੀਰ, ਤੁਸੀਂ ਕਿਹੜੇ ਕਾਲਜ ਦੇ ਲਈ ਅਪਲਾਈ ਕਰ ਰਹੇ ਹੋ? ਥੈਂਕ ਯੂ ਸੋ ਮਚ। ਅਗਰ ਕਿਸੇ ਸਟੂਡੈਂਟ ਨੂੰ ਆਪਣੀ ਪ੍ਰੋਫਾਈਲ ਦੇ ਰਿਲੇਟਡ ਕੰਪਲੀਕੇਟਡ ਕੇਸ ਹੋਣ ਦੇ ਨਾਲ ਕੋਈ ਦਿੱਕਤ ਹੈ, ਤੁਸੀਂ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ ਆਪਣੀ ਪ੍ਰੋਫਾਈਲ ਡਿਸਕਸ ਕਰ ਸਕਦੇ ਹੋ। ਰੀਸੈਂਟ ਕੈਨੇਡਾ ਦੇ ਵੀਜ਼ਾਸ ਆਨੇ ਸਟਾਰਟ ਹੋ ਚੁੱਕੇ ਆ। ਅਗਰ ਸਟੂਡੈਂਟਸ ਨੂੰ ਇਸ ਚੀਜ਼ ਨਾਲ ਕੋਈ ਦਿੱਕਤ ਹੈ ਕਿ ਵੀਜ਼ਾਸ ਨਹੀਂ ਆ ਰਹੇ, ਤੁਸੀਂ ਸਾਡੇ ਨਾਲ ਆਪਣੀ ਪ੍ਰੋਫਾਈਲ ਡਿਸਕਸ ਕਰ ਸਕਦੇ ਹੋ। ਵੈਸਟਰਨ ਓਵਰਸੀਜ਼ ਤੁਹਾਨੂੰ ਹੈਲਪ ਕਰੇਗਾ। ਥੈਂਕ ਯੂ ਸੋ ਮਚ।